कबीर ऐसा सतगुर जे मिले तुठा करे पसाओ, मुकत द्वारा मोकला सहजे आओ जाओ। सतनाम श्री वाहिगुरु साहिब जी। दोहरा बालक वृद्ध जवातनी है सब को अधिकार, हर कौन बरख प्रचासते तजे सकल संसार। वाहिगुरु जी का खालसा, वाहिगुरु जी की फतेह। पतित पावन गुरु गरीब नवाज, अंतरजामी पार परम परमेश्वर, साढ़े दिलों की जानण वाले, मन में सब उन्होंने मन में परमात्मा ने ही जो कई बारी नाम रस पाया है, कई आदि मन काम क्रोध पाया है, चंगी बुरी बिरती पाण वाले भी वाहिगुरु आप हैं, गुरमुख पनमुख बनाने वाले भी अकाल पुरख आप हैं, चंगे बुरे कर्म भी परमात्मा ने आप बनाए हैं। वाहिगुरु जी तुसी रहमत करना, जिवें चलाओगे उवें चली जा रहे हाँ, ज्यों बुलावे त्यों बोले स्वामी, कुदरत कवन हमारी, साध संग नानक जस गायो, जो प्रभु की अत प्यारी, ऐ वाहिगुरु कृपा रखना। आओ पावर सामर ग्रंथ दी विचार जो आप जी श्रवण कर रहे हो, 96 बंद आप जी ने श्रवण कर ले हन, आओ 97 बंद आरंभ हो रहा है, श्रवण करिए जी। दोहरा बालक वृद्ध जुबातनी है सब को अधिकार। बालक बच्चा, वृद्ध बुजुर्ग, जुबा जवान, तनी कोई अमीर होवे, सब नु ए अधिकार है। आर फोन बरख पचास ते तजे सकल संसार। अते 50 साल तो बाद संसार बिरती छड़ दवे, पास संख्या दी बिरती, माया दी बिरती, बच्चा भी छड़ सकदा है, बच्चे भी कह लो नाम रस विच लीन हो सकते हैं, बिरध विच बस भी, जवानी विच भी, पर खास तौर ते तां बुढ़ेपे तो बाद बंदा किलो 50 तो बाद, ताही तां अज उम्र बन गई ना 60 साल दी, रिटायरमेंट सेवा मुक्ति सारे काम छड़ के हुण तो मुक्त हो रही, भाव उधर सेवा कर, सेवा मुक्त, भाव सेवा कर मुक्ति की प्राप्ति लई, ऐ बंदे आ ए काम कर। सवैया जिनका जग पीतर मान कटे, सुन रास रटे अर्थी निज द्वारे। जिन्हां दा दुनिया च मान कट जावे, मान इज्जत ना रवे, अते उन्हां दे द्वारे तो घर तो मंगण वाले मंगते ओ व्यर्थ चले जान, खाली चले जान। निज मंदर ते तन खीन पाए, पर लोक गए निज बंद प्यारे। जिन्हां दे घर विचों तन खत्म हो जावे, पैसा ना वेरा घर विच, लोक गए निज बंद प्यारे, उन्हां दे बंधु प्यारे, मित्र सारे साख संबंधी बहुत प्यारे, खास रहण वाले ਉਹ ਵੀ ਪਰਲੋਕ ਵਿੱਚ ਚਲੇ ਗਏ। ਤਨ ਮੰਡਲ ਜੋਬਨ ਪੀਠ ਦਈ, ਜਹ ਲੋਕ ਤਜੇ ਪਰਲੋਕ ਸਵਾਰੇ। ਤੇ ਉਹਨਾਂ ਦੇ ਸਰੀਰ ਨੂੰ ਜਵਾਨੀ ਨੇ ਪੀਠ ਦਿੱਤੀ, ਤਨ ਮੰਡਲ ਜੋਬਨ ਪੀਠ ਦਈ, ਦੁਨੀਆਂ ਵਿੱਚ ਜਵਾਨੀ ਚਲੀ ਗਈ, ਬੁਢੇਪਾ ਆ ਗਿਆ, ਇਹ ਲੋਕ ਤਜੇ, ਫਿਰ ਹੋਇਆ ਕਿ ਲੋਕ ਛੱਡ ਕੇ ਪਰਲੋਕ ਜਾਣ ਦੀ ਤਿਆਰੀ ਕਰਨ ਲੱਗੇ। ਜਗ ਪਾਵਨ ਪੂੰਤਰ ਕੁੰਜ ਦਰੀ, ਨਰ ਜਾਏ ਵਸੇ ਬਹੁ ਗੰਗ ਕਿਨਾਰੇ। ਤੇ ਭਾਈ ਸੋਹਣੇ ਸੰਸਾਰ ਨੂੰ ਛੱਡ ਕੇ ਉਹ ਐਸੇ ਮਨੁੱਖ ਕੀ ਕਰਨ, ਕੀ ਕਰਦੇ ਹਨ, ਪਹਾੜਾਂ ਵਿੱਚ ਜਾ ਕੇ, ਸੰਘਣੇ ਜੰਗਲਾਂ ਵਿੱਚ ਜਾ ਕੇ ਵਸ ਜਾਣ। ਜਲ ਪਾਵਨ ਪੂੰਤਰ ਕੁੰਜ ਦਰੀ, ਨਰ ਜਾਏ ਵਸੇ ਬਹੁ ਗੰਗ ਕਿਨਾਰੇ, ਜਿੱਥੇ ਗੰਗਾ ਦੇ ਕਿਨਾਰੇ ਜੰਗਲ ਹਨ, ਕੋਈ ਕੁਸ਼ੀਲਾ ਹੋਵੇ ਉੱਥੇ ਜਾ ਕੇ ਬਹਿ ਜਾਵੇ, ਅਤੇ ਉਹ ਗੰਗਾ ਆਦਿਕ ਦਾ ਜਲ ਪੀਵੇ, ਉੱਥੇ ਗੁਜ਼ਾਰਾ ਕਰੇ, ਇਸ਼ਨਾਨ ਕਰੇ, ਭਾਵ ਰੱਬ ਦਾ ਸਿਮਰਨ ਕਰੇ। ਜਦੋਂ ਕੁਝ ਹੈ ਨਹੀਂ ਪੱਲੇ, ਸਿਮਰਨ ਹੀ ਕਰ ਲਵੇ, ਕੋਈ ਮਿੱਤਰ ਸਾਖ ਸੰਬੰਧੀ ਹੈ ਨਹੀਂ, ਜਾ ਕੇ ਸਿਮਰਨ ਕਰ ਲਵੇ, ਘਰ 'ਚ ਕੋਈ ਖਾਲਸਾ ਜੀ ਹੋ, ਸਰੀਰ ਵੀ ਜੋਬਨ ਦੋ ਚਵਾਲ ਬੁਢੇਪੇ ਵੱਲ ਜਾ ਰਿਹਾ, ਹੁਣ ਤਾਂ ਭਜਨ ਕਰ ਲੈ ਬੰਦੇ ਆ, ਅੱਗੇ ਤੇਰਾ ਸਮਾਂ ਆ ਗਿਆ ਪਰਲੋਕ ਦਾ, ਹੁਣ ਤਾਂ ਤਿਆਰੀ ਕਰ ਲੈ। ਸਵਈਆ प्रांत समय पिख पावन नीर सो, पान करे मुख गंग उचारे। प्रात, प्रांत होर हुंदा, प्रात होर हुंदा, प्रात कहिंदे सवेरे सवेरे। प्रात समय पिख पावन नीर, गंगा दे किनारे बैठ के अमृत वेले सवेरे सवेरे पावन पानी ओ नीर वेखे जदों, सो पान करे ओनू पीवे, फिर
ਮੁਖ ਗੰਗ ਉਚਾਰੇ ਅਤੇ ਮੁਖ ਤੋਂ ਗੰਗਾ ਮਈਆ ਦਾ ਨਾਮ ਉਚਾਰੇ। ਧੰਨ ਗੰਗਾ ਮਈਆ ਜੋ ਦੇਣ ਵਾਲੀ ਹੈ ਉਹਨੂੰ ਤਾਂ ਨਾਕੇ ਨਾ, ਇਸੇ ਤਰ੍ਹਾਂ ਜੋ ਰੱਬ ਨਾਮ ਦੇਣ ਵਾਲਾ ਉਹਦਾ ਨਾਮ ਉਚਾਰਨ ਕਰੇ। ਔਰਬ ਹੋਰ ਔਰਬ ਔਰ ਕੇ ਮੁਖ ਕੋ ਹਰ ਪਦ ਹੈ ਨੀਰ ਸਰੀਰ ਪਖਾਰੇ। ਪੂਰਬ ਔਰ ਕਰੇ ਮੁਖ ਕੋ, ਪੂਰਬ ਵਾਲੇ ਪਾਸੇ ਮੁਖ ਕਰਕੇ, ਹਰ ਪਦ ਹੈ ਨੀਰ ਸਰੀਰ ਪਖਾਰੇ, ਅਤੇ ਰੱਬ ਦੀ ਆਰਾਧਨਾ ਕਰੇ, ਪਹਿਲਾਂ ਸਰੀਰ ਨੂੰ ਇਸ਼ਨਾਨ ਕਰਾਵੇ ਅਤੇ ਕਰ ਇਸ਼ਨਾਨ ਸਿਮਰ ਪ੍ਰਭਾਪਨਾ, ਰੱਬ ਦੇ ਚਰਨ ਧੋਵੇ ਸੁਰਤੀ ਕਰਕੇ। ਬੈਠ ਸਿਲਾ ਤਲ ਤਾ ਨੈਣ ਮਲਾਏ ਸੋ ਰਾਮ ਰਮਾ ਮਾਂ ਪਤ ਮੈਂ ਉਰਤਾਰੇ। ਸਿਲਾ 'ਤੇ ਬੈਠ ਕੇ ਤਲ, ਹਾਂਜੀ ਬੈਠ ਕੇ ਨੈਣ ਮਿਲਾਏ ਅੱਖਾਂ ਬੰਦ ਕਰਕੇ, ਅਤੇ ਫਿਰ ਕਰੇ ਕਿ ਸੋ ਰਾਮ ਰਮਾਪਤ ਮੈਂ ਉਰਤਾਰੇ। ਰਾਮ ਜੀ ਪਰਮਾਤਮਾ ਰਮਾਪਤ, ਰਮਾ ਦਾ ਪਤੀ ਜੋ ਮਾਇਆ ਦਾ ਪਤੀ ਹੈ ਵਾਹਿਗੁਰੂ, ਉਹਨੂੰ ਹਿਰਦੇ ਧਾਰਨ ਕਰਕੇ ਉਹਦਾ ਨਾਮ ਜਪੇ। ਨਾਮ ਇਹ ਮੁਖ ਮਾਹੇ ਰਟੇ ਹਰ ਦੀਨ ਦਿਆਲ ਮੁਕੰਦ ਮੁਰਾਰੇ। ਇਹੀ ਨਾਮ ਆਪਣੇ ਮੁਖ ਤੋਂ ਰਟੇ, ਕਿਉਂਕਿ ਵਾਹਿਗੁਰੂ ਕੈਸਾ ਦੀਨਾਂ 'ਤੇ ਦਇਆ ਕਰਨ ਵਾਲਾ ਹੈ, ਮੁਕੰਦ ਮੁਕਤੀ ਦਾਤਾ ਹੈ, ਮੁਰਾਰੀ ਮੁਰ ਨਾਮ ਦੇ ਰਾਕਸ਼ਸ਼ ਨੂੰ ਮਾਰਨ ਵਾਲਾ, ਸਾਡੇ ਮਨ ਦੇ ਰਾਕਸ਼ਸ਼ ਉਹ ਮਾਰਨ ਵਾਲਾ ਵਾਹਿਗੁਰੂ ਆਪ ਹੈ, ਉਹਦਾ ਨਾਮ ਜਪੇ। ਸਵਈਆ ਜਾ ਜਲ ਕੋ ਬਿਦ ਪਾਲ ਕਰਿਓ ਪੁਣ ਪਾਵਨ ਬਾਵਨ ਪਾਦ ਪਖਾਰੇ। ਜਿਸ ਜਲ ਨੂੰ ਜਦੋਂ ਬ੍ਰਹਮਾ ਦੇ ਕਹਿ ਲਓ, ਬ੍ਰਹਮਾ ਨੇ 52 ਅਵਤਾਰ ਦੇ ਚਰਨ ਪਰਸ ਧੋਤੇ ਸਨ, ਉਦੋਂ ਵੀ ਉਸ ਜਲ ਨੂੰ ਕਮੰਡਲ ਵਿੱਚ ਪਾ ਕੇ ਸੰਭਾਲਿਆ ਸੀ। ਪਰ ਜ਼ਿਕਰ ਇਹ ਹੁੰਦਾ ਹੈ, ਵਿਸ਼ਨੂੰ ਦੇ ਦਸਮ ਗ੍ਰੰਥ ਸਾਹਿਬ ਵਿੱਚ ਜ਼ਿਕਰ ਆਉਂਦਾ, ਵਿਸ਼ਨੂੰ ਦੇ 24 ਅਵਤਾਰ ਹੋਏ, ਇੱਕ ਅਵਤਾਰ ਹੋਏ 52 ਅਵਤਾਰ। ਜਦੋਂ ਰਾਜੇ ਬਲੀ ਕੋਲ ਉਹ ਵਰ ਮੰਗਣ ਲਈ ਆਏ, ਜਿਸਦਾ ਜ਼ਿਕਰ ਬਾਣੀ ਵਿੱਚ ਵੀ ਆਉਂਦਾ, ਕਰੋ ਢਾਈ ਧਰਤੀ ਮੰਗੀ 52 ਰੂਪ ਬਹਾਨਾ, ਢਾਈ ਕਦਮ ਧਰਤੀ ਮੰਗੀ, ਅਤੇ ਉੱਥੇ ਖਾਲਸਾ ਦੈਂਤਾ ਦਾ ਗੁਰੂ ਸੀ, ਉਹ ਕਹਿਣ ਲੱਗਾ ਜੀ ਨਾ ਦੇਣਾ, ਇਹ ਤੈਨੂੰ ਠੱਗਣ ਲਈ ਆਇਆ ਹੈ। ਪਰ ਉਦੋਂ ਖਾਲਸਾ ਜੀ ਉਹ ਬਲੀ ਜੀ ਕਹਿਣ ਲੱਗੇ ਵੀ ਮੇਰੇ ਭਲੇ ਭਾਗ ਕਿ ਪਰਮਾਤਮਾ ਪਿੱਛਕ ਬਣ ਕੇ ਮੇਰੇ ਦੁਆਰੇ ਆਇਆ, ਪਰਮਾਤਮਾ ਵੀ ਧੰਨ ਅਤੇ ਮੈਂ ਵੀ ਧੰਨ। ਉਹ ਪਾਣੀ ਦੇਣ ਲੱਗਾ ਕਮੰਡਲ 'ਚ, ਉਹ ਖਾਲਸਾ ਜੀ ਉਹ ਮੱਕੜੀ ਬਣ ਕੇ ਬਹਿ ਗਿਆ। ਅਤੇ ਹੁਣ 52 ਜੀ ਕਹਿਣ ਲੱਗੇ ਵੀ ਇਹਦੇ ਇੱਕ ਚੱਛ ਇੱਥੇ ਬੈਠਾ ਹੈ, ਤਿਣਕਾ ਲੈ ਕੇ ਨਾ ਇਹਦੇ ਮਾਰੋ, ਆਪੇ ਨੀਚ ਹੋਏ, ਇਹ ਚੱਛ ਹੋਏ ਹੈ ਨੀਚ, ਬਾਬਾ ਅੱਖਾਂ ਬੰਦ ਹੋ ਜਾਣਗੀਆਂ, ਮਰਦੇ ਕਾਪੇ। ਅਤੇ ਉਹ ਤਿਣਕਾ ਲੈ ਕੇ ਮਾਰਿਆ ਅਤੇ ਉਹਦਾ ਖੂਨ ਵੀ ਅੱਖਾਂ ਤੋਂ ਮਾੜਾ ਬਦਾ ਆਇਆ, ਪਾਣੀ ਆਏ ਥੋੜ੍ਹਾ ਜਿਹਾ ਆਇਆ, ਅਤੇ ਜਿਹੜਾ ਪਾਣੀ ਰੁੱਲਿਆ ਉਹ ਲੈ ਕੇ ਪਾਣੀ ਜਲ ਪਾਵਨ। ਫਿਰ ਉਹਨਾਂ ਨੇ ਖਾਲਸਾ ਜੀ ਉਹ ਪੈਰ ਵੀ ਧੋਤੇ ਅਤੇ ਵਰ ਵੀ ਦਿੱਤਾ, ਤਾਂ ਜੇਕਰ ਜਲ ਜਾਂ ਜਲ ਕੋ ਜਿਸ ਜਲ ਨੂੰ ਵਿਦਪਾਲ ਕਰਿਓ, ਬ੍ਰਹਮਾ ਨੇ ਭਾਵ ਵਿਸ਼ਨੂੰ ਆਦਿਕ ਨੇ ਕਹਿ ਲਓ ਲੈ ਕੇ 52 ਦੇ ਚਰਨ ਧੋਤੇ ਸਨ, ਉਹ ਜਲ ਨੂੰ ਕਮੰਡਲ 'ਚ ਪਾ ਕੇ ਫਿਰ ਸਾਂਭੇ ਸੀ। ਸ਼ੰਕਰ ਪਾਵਨ ਹੇਰ ਉਰੇ ਪੁਣ ਸੀਸ ਨਿਰੰਤਰ ਸੋ ਜਲ ਤਾਰੇ। ਫਿਰ ਉਸੇ ਸ਼ੰਕਰ ਸ਼ਿਵਜੀ ਜੀ ਨੇ ਉਹਨੂੰ ਹੋਰ ਪਾਵਨ ਕੀਤਾ, ਭਾਵ ਸ਼ਿਵਜੀ ਜੀ ਨੇ ਕੀਤਾ ਕਿ ਉਹਨੂੰ ਦਿਲ ਵਿੱਚ ਉਸ ਜਲ ਨੂੰ ਪਵਿੱਤਰ ਕਰਕੇ ਸਾਂਭਿਆ। ਅਤੇ ਲਗਾਤਾਰ ਉਹੀ ਕਹਿ ਲਓ ਗੰਗੋਤਰੀ ਨਦੀ ਜਦੋਂ ਉੱਥੋਂ ਵਗਦੀ ਹੈ, ਉਹ ਗੰਗਾ 'ਚ ਪਹਿਲਾਂ ਧਾਰਨ ਕੀਤਾ, ਨਿਰੰਤਰ ਲਗਾਤਾਰ ਉਹਨੂੰ ਸੀਸ ਵਿੱਚ ਧਾਰਨ ਕੀਤਾ। ਓ ਭਗੀਰਥ ਕਹਿ ਤਪ ਸਾ ਪੁਨ ਜਾ ਜਲ ਸੋ ਕੁਲ ਭੂਪਤ ਤਾਰੇ। ਅਤੇ ਰਾਜੇ ਭੂਪਤ ਰਾਜ ਭੂਪ ਰਾਜਾ ਭਗੀਰਥ ਭਗੀਰਥ ਨੇ ਖਾਲਸਾ ਜੀ ਉਹ ਗੰਗਾ ਨੂੰ ਥੱਲੇ ਲੈ ਕੇ ਆਏ, ਤਪੱਸਿਆ ਕਰਕੇ ਧਰਤੀ 'ਤੇ ਲੈ ਕੇ ਆਏ, ਫਿਰ ਗੰਗਾ ਸਮੁੰਦਰ ਵਿੱਚ ਜਾਂਦੀ ਜਾ ਕੇ, ਅਤੇ ਜਾਂ ਪੁਨ ਜਾ ਜਲ ਸੋ ਕੁਲ ਭੂਪਤ ਤਾਰੇ। ਫਿਰ ਉਸ ਜਲ ਕਰਕੇ ਕਈ ਰਾਜਿਆਂ ਦਾ ਬੇੜਾ ਪਾਰ ਹੋਇਆ, ਕਈ ਸੰਤਾਂ ਮਹਾਤਮਾ ਦਾ ਕਹਿ ਲਓ ਬੇੜਾ ਪਾਰ ਹੋਇਆ। ਸੋ ਜਲ ਪਾਵਨ ਮੈਂ ਪਰਸੋਂ ਸੋ ਪਿੱਖੋਂ ਹੋਰ ਮੈਂ ਵੱਡ ਪਾਰ। ਕਵੀ ਜੀ ਕਹਿੰਦੇ ਉਹ ਪਾਵਨ ਜਲ ਮੈਂ ਪਰਸਦਾ ਵਾਂ, ਉਹ ਪਾਵਨ ਜਲ ਨੂੰ ਛੂੰਹਦਾ ਹਾਂ, ਉਹਦੇ 'ਚ ਇਸ਼ਨਾਨ ਕਰਦਾ, ਗੰਗਾ ਦਾ ਪਾਣੀ ਉਹ ਧਨ ਹੈ, ਅਤੇ ਮੈਂ ਆਪਣੇ ਹਿਰਦੇ ਵਿੱਚ ਵੀ ਉਸ ਪਾਵਨ ਜਲ ਨੂੰ ਧਾਰਨ ਕਰਕੇ ਬਾਰ ਬਾਰ ਰੱਬ ਦੇ ਦਰਸ਼ਨ ਕਰਾਂ, ਵੱਡ ਭਾਗ ਹਮਾਰੇ ਸਾਡੇ ਵੱਡੇ ਭਾਗ ਹੋਣਗੇ ਜਿਹੜੇ ਐਸੇ ਪਾਵਨ ਜਲ ਨੂੰ ਧਾਰਨ ਕਰਦੇ ਹਨ, ਅਤੇ ਗੁਰੂ ਕੇ ਪਿਆਰੇ ਨਾਮ ਰਸ ਵਿੱਚ ਜੁੜ ਕੇ ਕਰ ਇਸਨਾਨ, ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸਰਣਾ ਪ੍ਰਗਟੇ ਭਲੇ ਸੰਜੋਗਾ। ਸਾਡੇ ਲਈ ਨਾਮ ਰਸ ਬਾਣੀ ਹੀ ਸਭ ਕੁਛ ਹੈ ਭਾਈ, ਇਹਦਾ ਹੀ ਜਾਪ ਕਰੀਏ, ਨਾਮ ਰਸ ਨਾਲ ਜੁੜੀਏ ਮਹਾਰਾਜ, ਇਹ ਸਾਡੇ ਬਖਸ਼ਿਸ਼ ਕਰਨ ਜੀ। ਅੱਜ ਆਪ ਜੀ ਨੇ ਇਤਨੀ ਹੀ ਸੇਵਾ ਪ੍ਰਵਾਨ ਕਰਨੀ, ਅੱਖਰ ਵਾਧ ਘਾਟ ਭੁੱਲ ਚੁੱਕ ਦੇਖੀ ਮਾਂ, ਫਤਿਹ ਗਜਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।